ਸਰਦੀਆਂ ਦੇ ਮੌਸਮ ਵਿੱਚ ਪਸ਼ੂਆਂ ਦਾ ਦੁੱਧ ਵਧਾਉਣ ਲਈ ਵਰਤੋ ਇਹ ਫਾਰਮੂਲਾ। ਦੋਸਤੋ, ਜਿਵੇਂ ਕਿ ਹੁਣ ਸਰਦੀਆਂ ਦਾ ਸੀਜ਼ਨ ਸਟਾਰਟ ਹੋ ਗਿਆ, ਸਰਦੀਆਂ ਦੇ ਸੀਜ਼ਨ ਸਟਾਰਟ ਹੋਣ ਕਾਰਨ ਪਸ਼ੂ ਬਹੁਤ ਦੁੱਧ ਘਟ ਗਏ। ਤਾਜ਼ੇ ਸੂਏ ਪਸ਼ੂ ਵੀ ਦੁੱਧ ਘਟ ਗਏ, ਜਿਹੜੇ ਗੱਭਣ ਹੋ ਗਏ ਉਹ ਵੀ ਘਟ ਗਏ ਦੁੱਧ। ਤੇ ਤੁਹਾਨੂੰ ਅੱਜ ਇੱਕ ਫਾਰਮੂਲਾ ਦੱਸਣਾ, ਤੁਸੀਂ ਹਰੇਕ ਪਸ਼ੂ ਨੂੰ ਦੇ ਸਕਦੇ ਹੋ, ਗੱਭਣ ਪਸ਼ੂ ਨੂੰ ਵੀ ਤੇ ਤਾਜ਼ੇ ਸੂਏ ਨੂੰ ਵੀ, ਬਸ ਦੁੱਧ ਦਿੰਦਾ ਹੋਵੇ ਕੱਲਾ। ਜਿਹੜਾ ਤਾਜ਼ਾ ਸੂਆ ਪਸ਼ੂ ਉਹਦੇ 100% ਰਿਜ਼ਲਟ ਮਿਲੂ। ਜਿਹੜੇ ਤੋਕੜ ਗੱਭਣ ਆ ਪਸ਼ੂ ਉਹਨਾਂ ਤੇ ਥੋੜਾ ਬਹੁਤਾ ਘੱਟ ਰਿਜ਼ਲਟ ਮਿਲਦਾ ਹੈਗਾ, ਤੇ ਮਿਲੂਗਾ ਜ਼ਰੂਰ। ਕੀ ਕੀ ਚੀਜ਼ਾਂ ਲੈਣੀਆਂ? ਨੰਬਰ 1 ਤੇ ਆਪਾਂ ਲੈਣੀਆਂ ਅਲਸੀ 100 ਗ੍ਰਾਮ, ਸਾਬੂਦਾਣਾ 100 ਗ੍ਰਾਮ, ਹਾਲੋਂ 100 ਗ੍ਰਾਮ, ਅਜਵਾਇਣ 50 ਗ੍ਰਾਮ, ਗੁੜ 500 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ 2 ਲੀਟਰ ਪਾਣੀ ਦੇ ਵਿੱਚ ਉਬਾਲ ਕੇ ਚੰਗੀ ਤਰ੍ਹਾਂ ਪਸ਼ੂ ਨੂੰ ਸ਼ਾਮ ਨੂੰ ਜਾਂ ਸਵੇਰ ਜਦੋਂ ਮਰਜ਼ੀ ਪਿਆ ਦਿਓ, ਤੇ ਇੱਕ ਟਾਈਮ ਪਾ ਦਿਓ। ਇਹ 10 ਦਿਨ ਲਗਾਤਾਰ ਇਹ ਖੁਰਾਕ ਵਰਤ ਲਿਓ। 10 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸਟਾਰਟ ਹੋ